ਸਤਿ ਸ਼੍ਰੀ ਅਕਾਲ ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੀਪ ਸਿੱਧੂ ਦੀ। ਦੀਪ ਸਿੱਧੂ ਪੰਜਾਬੀ ਇੰਡਸਟਰੀ ਦੇ ਇੱਕ ਇਹੋ ਜਿਹੇ ਐਕਟਰ ਨੇ ਜੋ ਜਦੋਂ ਵੀ ਕੋਈ ਵੀ ਮੋਦੀ ਦੀ ਵੀਡੀਓ ਆਉਂਦੀ ਹੈ ਉਸ ਦੇ ਉੱਤੇ ਆਪਣਾ ਰਿਐਕਸ਼ਨ ਜ਼ਰੂਰ ਦਿੰਦੇ ਨੇ। ਮੋਦੀ ਦੇ ਵੱਲੋਂ ਪਹਿਲਾਂ ਵੀ ਜਦੋਂ ਵੀ ਕੋਈ ਵੀ ਲਾਈਵ ਹੋਇਆ ਹੈ ਦੀਪ ਸਿੱਧੂ ਦੇ ਵੱਲੋਂ ਉਸਦਾ ਰਿਪਲਾਈ ਜ਼ਰੂਰ ਕੀਤਾ ਗਿਆ ਹੈ ਅਤੇ ਹੁਣ ਮੋਦੀ ਨੇ ਲੋਕਡਾਊਨ 4 ਨੂੰ ਲੈ ਕੇ ਇੱਕ ਲਾਈਵ ਕੀਤਾ ਸੀ ਜਿਸ ਦਾ ਰਿਪਲਾਈ ਦਿੱਤਾ ਹੈ ਦੀਪ ਸਿੱਧੂ ਨੇ। ਆਓ ਤੁਹਾਨੂੰ ਦਿਖਾਉਂਦੇ ਹਾਂ ਕੀ ਕਿਹਾ ਹੈ ਉਹਨਾਂ ਨੇ ਇਸ ਵੀਡੀਓ ਦੇ ਵਿੱਚ। आई होप ऑल ऑफ यू आर डूइंग वेल। मैं रूबरू इस करके होया कल अपने ऑनरेबल प्राइम मिनिस्टर साहब आए तो उन्होंने आपकी स्पीच दिती, वो सारिया ने आपां सुनी, मैं भी उहदे ते आपकी प्रतिक्रिया दिती। मैनू अक्सर अजकल ये बहुत ज़्यादा जिहड़े मेरे बेली मित्र आ या जिहड़े चाहुण वाले आ या जिहड़े मेरे करीब आ वो सारे बंदे ये गल करते भी भाई तैनू की लोड़ पई आ, तू क्यों बोली जाना, तू आर्टिस्ट बंदा एक्टर बंदा तू रहन दे एवें पंगा ले लेंगा। पर मैं जी गल इस करके कर रहा, साड़ी एक ना सेंस ऑफ रिस्पोंसिबिलिटी होंगी, सोशल सेंस ऑफ रिस्पोंसिबिलिटी होंगी जी कि बहुत जरूरी होंगी। मैं ज्यों ज्यों थोड़ा बहुत पढ़ी जाना उस सोशल सेंस ऑफ रिस्पोंसिबिलिटी मेरे च होर ज़्यादा आई जाती है। तो इस करके मैनू ए लगता भी ये साडा फर्ज बनता असी एक दूजे नाल गल्लां करिए, एक दूजे नूं जागरूक कराइए, साडे आस पास जो हो रहा उहदे बारे सानू पता होना चाहिए। ये होर भी जरूरी गल इस करके आ क्योंकि मैं ये गल सुनी जदों लॉकडाउन अनाउंस होया तो साडे ऑनरेबल PM उन्होंने सारे जिहड़े न्यूज़पेपर साडे बड़े बड़े न्यूज़पेपर या प्रेस दे अदारे आ उन्होंने ओनर्स नाल उन्होंने MDs नाल चेयरमैनस नाल मीटिंग की, उन्होंने हदायत दित्तियां गई भी हुण तो तुसी सिर्फ पॉजिटिव तो पॉजिटिव न्यूज़ ही छापोगे। तो इस करके मैं लगता इक्का दुक्का प्रेस नूं छड्ड के उस सारियां गल्लां जिहड़ियां इस वेले साडे हुकमराना दे हित च या साडी गवर्नमेंट दे हित च उही छापियां जा रही, कोई क्रिटिकली किसी चीज़ नूं देखिया नहीं जा रहा। तो इस करके ये सिटीजनस की या साड़ी ये सेंस ऑफ रिस्पोंसिबिलिटी बन जाती है भी असी आपकी आवाज़ उठाइए, जिन्हें क आपां पढ़े लिखे हैं जिन्हें क समझ सकते हैं इस गल नूं समझ के असी आपकी आवाज़ उठाइए भी सानू जागरूक होना पवेगा, साडे लोगों नूं जागरूक होना पवेगा, लोगों के भले वास्ते सानू कुछ ना कुछ करना पवेगा। सो आपां गल कर रहे सी कल प्राइम मिनिस्टर साहब साढ़े जिहड़े TV ते आके उन्होंने सानू अड्रैस किया, उस स्पीच च कुछ गल्लां जिहड़ियां बहुत ही मैनूं लगदा सानू या मैनू नहीं समझ आईयां वह गल्लां मैं थोड़े नाल इस करके करनियां चाहुंदा क्योंकि इन्हां गल्लां नूं समझना साडे लई बहुत जरूरी आ, इस करके जरूरी आ ताकि असीं आपदी आवाज़ उत्थों तक उठा सकीए। मैं ये भी डिसाइड किया दैट आई एम गोइंग टू राइट अ लैटर टू द ऑनरेबल प्राइम मिनिस्टर, बहुत जरूरी है असीं आपदी आवाज़ उठाइए, वो साडी आवाज़ सुन, उस ते उस प्रतिक्रिया ते कोई गल होवे उनू कंसिडर किया जाए तो हो सकता चीज़ां बैटर हो जाण, क्योंकि असीं इस देश च रहिंदे आ, असीं उन्हां चों भी नहीं आ भी देश छड्ड के भज जाएंगे कहांगे भी असीं नहीं रहना जी, अंटिल अनलैस भी वो सिचुएशन ही एड्डी माड़ी आ जाए। तो बहुत सारे लोग जिहड़े मैनूं आए पता भी साडे पंजाब चों भी या होर बाहरों किते गए आ, वो इसे करके गए आ क्योंकि कितें ना कितें आ के वह ये गल समझ लेंदे आ या उस उन्हां नूं जल्दी समझ आ जाती है भी कुछ नहीं होना, पर मैनूं ऐ लगता भी कुछ ना कुछ होगा, सो वी हैव टू ब्रिंग दैट चेंज। सो एनीवेज आपां प्राइम मिनिस्टर साहब की जिहड़े सानूं अड्रैस किया उहदी गल कर रहे सी। पहली गल तो मैं यह गल जिहड़ी सामने या ये गल अपने थोड़े सारिआं नाल कर देना चाहुंदा भी वो पता नहीं किस तरह इकोनमी नूं देखी जांदे आ, मैं कोई इकोनमी का एक्सपर्ट बंदा तो है नहीं पर मैनू नहीं लगता कोई भी इहो जिहा सैक्टर जिहड़ा अज दी डेट च बहुत चंगा कर रहा। इत्थे तां लोग नौकरियां आपदियां मेरे ख्याल च लूज़ करी जांदे आ, 25% जिहड़ी साडी रोज़गार दी मैनू लगता जिन्नी कपैसिटी सी उहदा 25% तां ऑलरेडी लूज़ करता, वह वर्करस होण चाहे वह फैक्टरी वर्करस होण चाहे वह प्राइवेट सैक्टर के बंदे होण चाहे गवर्नमेंट सैक्टर के बंदे होण, 25% लोगों ने आपकी नौकरी गवा ली ऑलरेडी। सो मैनू कोई नहीं यह गल लगती जिवें उन्होंने यह गल कही
ਵੀ ਸਾਨੂੰ ਇਸ ਮਹਾਮਾਰੀ ਨੂੰ ਜਾਂ ਇਸ ਸਾਰੀ ਸਿਚੁਏਸ਼ਨ ਨੂੰ ਇੱਕ ਅਫਸਰ 'ਚ ਬਦਲ ਲੈਣਾ ਚਾਹੀਦਾ। ਆਈ ਡੋਂਟ ਕੰਸਿਡਰ ਇਟ ਇਜ਼ ਲਾਈਕ ਦੈਟ। ਆਈ ਥਿੰਕ ਉਹ ਪਤਾ ਨਹੀਂ ਕਿਸ ਪੁਆਇੰਟ ਆਫ ਵਿਊ ਤੋਂ ਇਸ ਗੱਲ ਨੂੰ ਦੇਖਦੇ ਆ, ਪਰ ਲੋਕ ਤਾਂ ਲੋਕਾਂ 'ਚ ਤਾਂ ਮਰੋ ਮਰੀ ਹੋਈ ਪਈ ਆ। ਬਹੁਤ ਲੋਕਾਂ ਨੂੰ ਸਮਝ ਨਹੀਂ ਆ ਰਹੀ ਗੱਲ ਕਿੱਧਰ ਨੂੰ ਜਾ ਰਹੀ ਆ। ਤਾਂ ਇਹ ਸਾਡੇ ਹੁਕਮਰਾਨਾਂ ਦੀ ਤਾਂ ਲੀਡਰਸ ਦੀ ਹੀ ਡਿਊਟੀ ਹੁੰਦੀ ਆ ਸਾਨੂੰ ਇੱਕ ਸੇਧ ਦੇਣੀ, ਸਾਨੂੰ ਸਹੀ ਰਾਹ ਵੱਲ ਲੈ ਕੇ ਜਾਣਾ। ਮੈਂ ਤੁਹਾਨੂੰ ਇਹ ਗੱਲ ਦੱਸਦਾ, ਜਦੋਂ ਲੋਕਡਾਊਨ ਅਨਾਊਂਸ ਹੋਇਆ ਸੀ ਪਹਿਲੇ ਹਫ਼ਤੇ ਜਾਂ ਦੂਜੇ ਹਫ਼ਤੇ ਹੀ ਗਵਰਨਮੈਂਟ ਸਾਨੂੰ ਇਹ ਕਹਿਣ ਲੱਗ ਗਈ ਸੀ ਜੀ ਸਾਨੂੰ ਫੰਡ ਦਿਓ ਸੋ ਦੈਟ ਵੀ ਕੈਨ ਫਾਈਟ ਦਿਸ ਪੈਂਡਮਿਕ। ਹੁਣ ਇਹ ਗੱਲ ਜਦੋਂ ਉਹਨਾਂ ਨੇ ਕਹੀ ਤਾਂ ਬਹੁਤ ਲੋਕਾਂ ਨੇ ਫੰਡਸ ਦਿੱਤੇ, ਜਿਹਦੇ 'ਚੋਂ ਵੱਡੇ ਵੱਡੇ ਇੰਡਸਟਰੀਅਲਿਸਟਸ ਜਾਂ ਵੱਡੇ ਵੱਡੇ ਜਿਹੜੇ ਹੋਰ ਜਿਹੜੇ ਸਾਡੇ ਐਕਟਰਸ ਆ ਉਹਨਾਂ ਨੇ ਵੀ ਫੰਡਸ ਦਿੱਤੇ। ਪਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਵੀ ਬਾਈ ਜੀ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਇਹ ਫੰਡ ਜਾ ਕਿੱਥੇ ਰਿਹਾ, ਕਿਉਂਕਿ PM ਕੇਅਰ ਨਾਂ ਦਾ ਇੱਕ ਫੰਡ ਬਣਾਇਆ ਗਿਆ ਜਿਹੜਾ PM ਰਿਲੀਫ ਫੰਡ ਆ ਉਹਦੀ ਗੱਲ ਨਹੀਂ ਕੀਤੀ ਜਾਂਦੀ, ਕਿਉਂਕਿ ਉਹਦੇ 'ਚ ਅਕਾਊਂਟੇਬਿਲਿਟੀ ਆ ਐਂਡ ਟਰਾਂਸਪੇਰੈਂਸੀ ਆ। ਇੱਥੇ ਨਾ ਅਕਾਊਂਟੇਬਿਲਿਟੀ ਆ ਨਾ ਟਰਾਂਸਪੇਰੈਂਸੀ ਆ। PM ਕੇਅਰ ਨਾਂ ਦਾ ਇੱਕ ਫੰਡ ਬਣਾਇਆ ਗਿਆ ਅਤੇ ਉਹਦੇ 'ਚ ਫੰਡ ਲਿੱਤਾ ਗਿਆ, ਕਿਉਂਕਿ ਇਹ ਗੱਲ ਇਸ ਲਈ ਜ਼ਰੂਰੀ ਆ ਜਦੋਂ ਅਸੀਂ ਮਜ਼ਦੂਰਾਂ ਨੂੰ, ਜਿਹੜੇ ਮਜ਼ਦੂਰ ਤੁਹਾਡੇ ਲਈ ਕੰਮ ਕਰਦੇ ਆ ਤੁਹਾਡੇ ਮਹਾਨਗਰਾਂ 'ਚ ਕੰਮ ਕਰਦੇ ਆ, ਉਹ ਜਦੋਂ ਸੜਕਾਂ 'ਤੇ ਤੁਰ ਤੁਰ ਕੇ ਜਾਂਦੇ ਆ, ਜਾਂ ਤੁਸੀਂ ਸਾਰਿਆਂ ਨੇ ਇਹ ਗੱਲ ਦੇਖੀ ਹੋਊਗੀ ਉਹਨਾਂ ਦੇ ਪੈਰਾਂ 'ਚ ਚੱਪਲਾਂ ਨਹੀਂ, ਉਹਨਾਂ ਦੇ ਸਿਰ 'ਤੇ ਕੋਈ ਕੱਪੜਾ ਨਹੀਂ, 40°, 45° ਦੀ ਧੁੱਪ 'ਚ ਉਹ ਸੜਕਾਂ 'ਤੇ ਤੁਰੇ ਜਾਂਦੇ ਆ, ਉਹਨਾਂ ਦੇ ਖਾਣ ਲਈ ਕੋਈ ਸਾਧਨ ਨਹੀਂ ਆ, ਉਹਨਾਂ ਦੇ ਜਾਣ ਲਈ ਕੋਈ ਸਾਧਨ ਨਹੀਂ ਆ, ਅਤੇ ਗਵਰਨਮੈਂਟ ਇਸ ਗੱਲ ਦਾ ਖਿਆਲ ਨਹੀਂ ਰੱਖਦੀ ਜਾਂ ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ ਇਹ ਗੱਲ ਨਹੀਂ ਦੇਖਦੀ ਵੀ ਇਹ ਸਾਰੇ ਮਜ਼ਦੂਰ ਆ, ਇਹ ਉਹੀ ਬੰਦੇ ਆ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਆ ਅਤੇ ਜਿਨ੍ਹਾਂ ਨੂੰ ਉਹ ਇਹ ਕਹਿ ਰਹੇ ਆ, ਇਹ ਸਾਰੇ ਬਲਿਦਾਨ ਅਤੇ ਆਪਦਾ ਜਿਹੜਾ ਇਹਨਾਂ ਨੇ ਤਿਆਗ ਦਿੱਤਾ ਉਹਦੇ ਲਈ ਇਹਨਾਂ ਦਾ ਮੈਂ ਖਿਆਲ ਰੱਖੂੰਗਾ। ਵੀ ਖਿਆਲ ਕਦੋਂ ਰੱਖੋਗੇ, ਉਹ ਤਾਂ ਹੁਣ ਮਰੀ ਜਾਂਦੇ ਆ ਜੀ, ਇਹ ਬਲਿਦਾਨ ਅਤੇ ਤਿਆਗ ਨਹੀਂ ਆ ਜੀ। ਇਹ ਪਰਿਭਾਸ਼ਾ ਚੇਂਜ ਕਰੋ ਤੁਸੀਂ, ਤੁਹਾਡੀ ਪਰਿਭਾਸ਼ਾ ਬਦਲ ਗਈ ਆ ਬਲਿਦਾਨ ਅਤੇ ਤਿਆਗ ਦੀ। ਉਹਦਾ ਨਾ ਸਰਦੇ ਨੂੰ ਜਦੋਂ ਉਹਨਾਂ ਨੂੰ ਜਿੱਥੇ ਜਿੱਥੇ ਬੈਠੇ ਸੀ ਉੱਥੇ ਕੁਛ ਨਹੀਂ ਮਿਲਿਆ, ਅਗਲੇ ਕਹਿੰਦੇ ਆਪਦੇ ਆਪਦੇ ਘਰਾਂ ਨੂੰ ਹੋਲੀਏ, ਉਹ ਘਰਾਂ ਨੂੰ ਗਏ ਆ, ਘਰਾਂ ਨੂੰ ਪਹੁੰਚਾਉਣ ਵਾਸਤੇ ਤੁਹਾਡੇ ਕੋਲ ਸਾਧਨ ਨਹੀਂ ਆ। ਤੁਸੀਂ ਕੁੰਭ ਦੇ ਮੇਲੇ 'ਤੇ 4,000 ਕਰੋੜ ਲਾ ਦਿੰਦੇ ਹੋ, ਤੁਸੀਂ ਰਾਮ ਮੰਦਿਰ 'ਤੇ 2,000 ਕਰੋੜ ਲਾ ਦਿੰਦੇ ਹੋ, ਤੁਸੀਂ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਦਾ ਬੁੱਤ ਬਣਾਈ ਜਾਂਦੇ ਹੋ ਉਹਦੇ 'ਤੇ 3,000 ਕਰੋੜ ਲਾ ਦਿੰਦੇ ਹੋ, ਤੁਸੀਂ ਡਾਕਟਰ ਅੰਬੇਦਕਰ ਦਾ ਬੁੱਤ ਬਣਾਈ ਜਾਂਦੇ ਹੋ ਉਹਦੇ 'ਤੇ 1,500-2,000 ਕਰੋੜ ਲਾ ਦਿੰਦੇ ਹੋ, ਤੁਸੀਂ ਜੇ ਪ੍ਰੈਜ਼ੀਡੈਂਟ ਟਰੰਪ ਨੇ ਇੰਡੀਆ 'ਚ ਆਉਣਾ 125 ਕਰੋੜ ਉਹਦੇ 'ਤੇ ਖਰਚ ਕੀਤਾ ਜਾਂਦਾ, ਤੁਹਾਡੇ ਜਿਹੜੇ ਫੋਰਨ ਟ੍ਰਿਪਸ ਆ 700 ਕਰੋੜ ਉਹਦੇ 'ਤੇ ਖਰਚ ਕੀਤਾ ਜਾਂਦਾ, ਜਾਂ ਹੁਣ ਤੁਹਾਡੇ ਏਅਰਕ੍ਰਾਫਟਸ ਆ ਰਹੇ ਆ 7,500 ਕਰੋੜ ਉਹਦੇ 'ਤੇ ਖਰਚ ਕੀਤਾ ਜਾਂਦਾ। ਵਾਟ ਅਬਾਊਟ ਦੀਸ ਪੀਪਲ, ਵਾਟ ਅਬਾਊਟ ਦੀਸ ਵਰਕਰਸ, ਜਿਹੜੇ ਇਹ ਵਰਕਰਸ ਜਦੋਂ ਵੋਟਾਂ ਹੁੰਦੀਆਂ ਉਦੋਂ ਤਾਂ ਤੁਸੀਂ ਚਾਹੁੰਦੇ ਹੋ ਵੀ ਇਹ ਸਾਰੇ ਦੇਖੋ ਜੀ ਤੁਹਾਡੇ ਬੰਦੇ ਆ, ਇਹ ਸਾਰਿਆਂ ਨੂੰ ਤੁਸੀਂ ਉਦੋਂ ਟਰਮ ਕਰ ਦਿੰਦੇ ਹੋ ਵੀ ਇਹ ਸਾਰੇ ਬੰਦੇ ਜਾਂ ਤਾਂ ਹਿੰਦੂ ਆ ਜਾਂ ਫਲਾਨੀ ਜਮਾਤ ਆ, ਪਰ ਜਦੋਂ ਇਹਨਾਂ ਨੂੰ ਕੁਛ ਦੇਣ ਦਾ ਟਾਈਮ ਆਉਂਦਾ ਉਦੋਂ ਤੁਸੀਂ ਇਹਨਾਂ ਨੂੰ ਵਰਕਰਸ ਕੈਟਾਗਰੀਜ਼ 'ਚ ਰੱਖ ਦਿੰਦੇ ਹੋ, ਅਤੇ ਇਹਨਾਂ ਨੂੰ ਇਹਨਾਂ ਬਾਰੇ ਕਿਸੇ ਨੂੰ ਕੋਈ ਪਰਵਾਹ ਨਹੀਂ, ਕੁਛ ਨਹੀਂ ਸੋਚਿਆ ਜਾਂਦਾ। ਸੋ ਬਹੁਤ ਮਾੜੀ ਗੱਲ ਆ, ਮੈਨੂੰ ਐਂ ਲੱਗਦਾ ਤੁਹਾਡੇ ਤੱਕ ਇਹ ਗੱਲਾਂ ਪਹੁੰਚਦੀਆਂ ਹੋਣਗੀਆਂ ਜਾਂ ਜਿਵੇਂ ਤੁਹਾਡੇ ਇਹਨਾਂ ਨੂੰ ਗੱਲਾਂ ਦੱਸੀਆਂ ਜਾਂਦੀਆਂ ਹੋਣਗੀਆਂ ਸਾਡੇ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਉਹ ਕਿਸ ਤਰ੍ਹਾਂ ਦੱਸੀਆਂ ਜਾਂਦੀਆਂ ਹੋਣਗੀਆਂ ਮੈਨੂੰ ਨਹੀਂ ਪਤਾ, ਕਿਉਂਕਿ ਇਹ ਸਾਰੀ ਗੱਲ ਨੂੰ ਦੇਖ ਕੇ ਐਂ ਲੱਗਦਾ ਵੀ ਉਹਨਾਂ ਦੇ ਆਸ ਪਾਸ ਜਿਹੜੇ ਲੋਕ ਬੈਠੇ ਆ ਨਾ ਉਹ ਚੰਗੇ ਲੋਕ ਨਹੀਂ ਆ, ਜਾਂ ਬਹੁਤ ਜ਼ਿਆਦਾ ਇੰਟੈਲੀਜੈਂਟ ਹੋ ਸਕਦਾ ਹੋਣ, ਪਰ ਉਹਨਾਂ ਦਾ ਜਿਹੜਾ ਫੋਕਸ ਆ ਉਹ ਫੋਕਸ ਸਿਰਫ ਪਾਰਟੀ ਨੂੰ ਲੈ ਕੇ ਜਾਂ ਇਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਆ, ਉਹ ਫੋਕਸ ਦੇਸ਼ ਨੂੰ ਲੈ ਕੇ ਜਾਂ ਲੋਕ ਭਲਾਈ ਨੂੰ ਲੈ ਕੇ ਨਹੀਂ ਆ, ਜਿਹੜੀ ਕਿ ਬਹੁਤ ਮਾੜੀ ਗੱਲ ਆ ਸਾਡੇ ਲਈ। ਸੋ ਇਸ ਜਿਹੜੀਆਂ ਗੱਲਾਂ ਮੈਂ ਕਰ ਰਿਹਾ ਸੀ, ਹਾਂਜੀ ਸੋਰੀ, ਮੈਂ ਨਾਲ ਨਾਲ ਆਪਦਾ ਯੂ ਨੋ ਦੇਰ ਇਜ਼ ਸਮਥਿੰਗ ਐਲਸ ਵਿੱਚ ਆਈ ਕੀਪ ਟੇਕ ਅ ਨੋਟ ਆਫ। ਸੋ ਇਹ ਸਾਰੀਆਂ ਗੱਲਾਂ ਕਰਨੀਆਂ ਇਸ ਕਰਕੇ ਜ਼ਰੂਰੀ ਸੀ ਕਿਉਂਕਿ ਜਿਵੇਂ ਇਕੋਨਮੀ ਨੂੰ ਸਾਡੇ ਸਾਹਮਣੇ ਕੱਲ੍ਹ ਪ੍ਰਜੈਂਟ ਕੀਤਾ ਗਿਆ ਜਾਂ ਸਾਡੇ ਦੇਸ਼ ਨੂੰ ਇਹ ਕਿਹਾ ਗਿਆ ਵੀ ਤੁਸੀਂ ਆਤਮ ਨਿਰਭਰ ਬਣੋ, ਆਤਮ ਨਿਰਭਰ ਜਾਂ ਲੋਕਲ ਜਿਹੜਾ ਪ੍ਰੋਡਕਟ ਆ ਉਹਨਾਂ ਲਈ ਵੋਕਲ ਹੋ, ਲੋਕਲ ਪ੍ਰੋਡਕਟ ਕਿਹੜੇ ਆ ਜੀ? ਲੋਕਲ ਪ੍ਰੋਡਕਟ ਤਾਂ ਤੁਸੀਂ ਬਾਬਾ ਰਾਮਦੇਵ ਨੇ ਚਲਾਇਆ ਸੀ, ਸਾਨੂੰ ਪਤਾ ਉਹ ਵਿਲਫੁਲ ਡਿਫਾਲਟਰ ਆ ਅਤੇ ਉਹਦਾ ਤੁਸੀਂ ਲੋਨ ਵੀ ਵੇਵ ਕਰਤਾ, ਅਤੇ ਐਂ ਰਿਲਾਇੰਸ ਆ ਜਾਂ ਹੁਣ ਜਿਵੇਂ ਪਹਿਲਾਂ ਅੰਬਾਨੀ ਸ਼ੁਰੂ ਹੋਏ ਸੀ ਹੁਣ ਅਦਾਨੀਆਂ ਨੇ ਸ਼ੁਰੂ ਹੋ ਜਾਣਾ ਜੇ ਤੁਹਾਡੀ ਗੱਲ ਸੁਣ ਕੇ, ਅਤੇ ਅਸੀਂ ਤਾਂ ਉਹਨਾਂ ਸਰਮਾਏਦਾਰਾਂ ਦੇ ਗੇੜ 'ਚ ਹੀ ਰਹਿ ਜਾਂਗੇ। ਸੋ ਬਿਕੋਜ਼ ਐਂ ਆਤਮ ਨਿਰਭਰ ਦੀ ਗੱਲ ਨਹੀਂ ਕੀਤੀ ਜਾ ਸਕਦੀ, ਮੈਨੂੰ ਇਸ ਕਰਕੇ ਪਤਾ ਨਹੀਂ ਕੀਤੀ ਜਾ ਸਕਦੀ ਕਿਉਂਕਿ ਅਸੀਂ
ਟੂਡੇ ਵੀ ਆਰ ਲਿਵਿੰਗ ਇਨ ਦਿਸ ਗਲੋਬਲਾਈਜੇਸ਼ਨ ਐਂਡ ਗਲੋਬਲਾਈਜੇਸ਼ਨ ਦਾ ਮਤਲਬ ਹੁੰਦਾ ਫਰੀ ਮਾਰਕੀਟ ਇਕਾਨਮੀ ਆ ਇੰਡੀਆ ਵਰਲਡ ਟ੍ਰੇਡ ਆਰਗਨਾਈਜੇਸ਼ਨ ਆ ਇੱਕ ਉਹਦਾ ਸਿਗਨੇਟਰੀ ਆ ਉਹਦਾ ਤੁਸੀਂ ਪਾਰਟ ਹੋ ਯੂ ਕੈਨੋਟ ਆਲ ਆਫ ਅ ਸਡਨ ਸਟੈਂਡ ਅਪ ਐਂਡ ਡਿਸਾਈਡ ਦੈਟ ਹੁਣ ਅਸੀਂ ਲੋਕਲ ਪ੍ਰੋਡਕਟਸ ਨੂੰ ਅਹਿਮੀਅਤ ਦੇਵਾਂਗੇ ਅਤੇ ਲੋਕਲ ਪ੍ਰੋਡਕਟ ਲਈ ਤਾਂ ਤੁਸੀਂ ਪਹਿਲਾਂ ਮੇਕ ਇਨ ਇੰਡੀਆ ਜਾਂ ਮੇਡ ਇਨ ਇੰਡੀਆ ਪਹਿਲਾਂ ਵੀ ਇੱਕ ਆਪਦੀ ਸਕੀਮ ਚਲਾਈ ਸੀ ਉਹ ਤਾਂ ਤੁਹਾਡੀ ਜਮ੍ਹਾਂ ਫੇਲ ਹੋ ਗਈ ਅਤੇ ਹੁਣ ਉਹੀ ਸਕੀਮ ਤੁਸੀਂ ਦੁਬਾਰਾ ਵੇਚੀ ਜਾਂਦੇ ਹੋ ਸੋ ਮਾਈ ਪੁਆਇੰਟ ਇਜ਼ ਵਾਈ ਆਈ ਐਮ ਟਰਾਇੰਗ ਟੂ ਐਕਚੁਲੀ ਯੂ ਨੋ ਪੁੱਟ ਦਿਸ ਪੁਆਇੰਟ ਅਕਰੋਸ ਮਾਈ ਪੁਆਇੰਟ ਇਜ਼ ਤੁਹਾਨੂੰ ਸਾਰਿਆਂ ਨੂੰ ਅਤੇ ਮੈਨੂੰ ਇਹ ਗੱਲਾਂ ਦਾ ਪਤਾ ਹੋਣਾ ਚਾਹੀਦਾ ਕਿਉਂਕਿ ਅਸੀਂ ਜਾਗਰੂਕ ਹੋਵਾਂਗੇ ਤਾਂ ਹੋ ਸਕਦਾ ਥੋੜ੍ਹਾ ਬਹੁਤ ਸੁਧਾਰ ਲਿਆ ਸਕੀਏ ਬਾਕੀ ਮੈਂ ਇੱਕ ਚੀਜ਼ ਡਿਸਾਈਡ ਕੀਤੀ ਹੈ ਦੈਟ ਆਈ ਐਮ ਗੋਇੰਗ ਟੂ ਰਾਈਟ ਅ ਲੈਟਰ ਟੂ ਆਨਰੇਬਲ ਪ੍ਰਾਈਮ ਮਿਨਿਸਟਰ ਔਰ ਇਹ ਗੱਲ ਮੈਂ ਇਸ ਕਰਕੇ ਕਰ ਰਿਹਾ ਜਾਂ ਇਹਦੀ ਐਫਰਟ ਵੀ ਇਸ ਕਰਕੇ ਕਰ ਰਿਹਾ ਕਿਉਂਕਿ ਸੋਸ਼ਲ ਸੈਂਸ ਆਫ ਰਿਸਪੋਂਸੀਬਿਲਿਟੀ ਸਾਨੂੰ ਬਹੁਤ ਜ਼ਰੂਰੀ ਆ ਇਹ ਸਾਨੂੰ ਸਮਝਣੀ ਚਾਹੀਦੀ ਆ ਮੈਂ ਜਿਵੇਂ ਜਿਵੇਂ ਥੋੜ੍ਹਾ ਥੋੜ੍ਹਾ ਇਤਿਹਾਸ ਪੜ੍ਹੀ ਜਾਂਦਾ ਜਿਵੇਂ ਜਿਵੇਂ ਪੜ੍ਹੀ ਜਾਂਦਾ ਮੇਰੇ 'ਚ ਹੋਰ ਜ਼ਿਆਦਾ ਇਹ ਸੋਸ਼ਲ ਸੈਂਸ ਆਫ ਰਿਸਪੋਂਸੀਬਿਲਿਟੀ ਘਰ ਕਰੀ ਜਾਂਦੀ ਆ ਮੇਰਾ ਕੋਈ ਰਾਜਨੀਤਿਕ ਇਹਦੇ ਤੋਂ ਮੰਤਵ ਨਹੀਂ ਆ ਜਾਂ ਮੇਰਾ ਇਸ ਗੱਲ ਦਾ ਕੋਈ ਮਤਲਬ ਨਹੀਂ ਹੈ ਜੀ ਹਾਂ ਵੀਡੀਓ ਤੋਂ ਬਾਅਦ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਦੀਪ ਸਿੱਧੂ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ ਸਾਡੇ ਹਿੰਦੁਸਤਾਨ ਦੀ ਸਰਕਾਰ ਨੂੰ ਲੈ ਕੇ ਕਿਤੇ ਨਾ ਕਿਤੇ ਦੀਪ ਸਿੱਧੂ ਦੀ ਇਹਨਾਂ ਗੱਲਾਂ ਦੇ ਵਿੱਚ ਸੱਚਾਈ ਜ਼ਰੂਰ ਹੈ ਪਰ ਵਿਰੋਧੀ ਇਸ ਗੱਲ ਦਾ ਵਿਰੋਧ ਜ਼ਰੂਰ ਕਰਦੇ ਨੇ ਬਾਕੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਦੀਪ ਸਿੱਧੂ ਦੀ ਇਸ ਵੀਡੀਓ ਤੋਂ ਬਾਅਦ ਤੁਸੀਂ ਆਪਣਾ ਸੁਝਾਅ ਜ਼ਰੂਰ ਦੇਣਾ ਕਿ ਦੀਪ ਸਿੱਧੂ ਨੇ ਇਸ ਵੀਡੀਓ ਦੇ ਵਿੱਚ ਕਿੰਨਾ ਕੁ ਸੱਚ ਕਿਹਾ ਹੈ ਤੇ ਬਾਕੀ ਹੋਰ ਵੀ ਡੇਲੀ ਦੇ ਅਪਡੇਟਸ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਡੇਲੀ ਦੇ ਅਪਡੇਟਸ ਮਿਲਦੇ ਰਹਿਣ।